सुनने च आया कस्टमर तो भी आह पोर बंद होंगे, ठीक है, यह पहला बई बहुत कंपनियां अज भी यही ला रही। हाँ जी, असी इस चीज़ पर ध्यान दिता, स्पैशल डाई बना के वन पीस किया, ठीक है जी। तो जो आम मार्केट से भाई ये 65 या 70 mm होंगे, ये मार्केट वाला वा। हाँ, जो सारी कंपनियां ला रही ने। हाँ जी, तो लाइफ आपे बढ़ जानी है बई, यह 7 mm है तो अपने वाला 8 mm है बई, ठीक है जी। मोटाई च भी फर्क है, हुण जे आपां देखिए 15 mm का बई फर्क है। हाँ, इन्ना फर्क आ पै गया। हाँ जी, देखो सा पाइप के उपर रखा पीस आ। हाँ जी, नहीं रोडा बेटा कर लग जाने, बिल्कुल देखो जमा चल रहा तुम तो आप देखो आपको बी साइड गेयर तिने गेयर बारे पता लग गया। जीरो ड्रिल से कोई लोग ध्यान नहीं देते, सारी जीरो ड्रिल भी 440 kg वजन दी है बई। ओके, नहीं जीरो ड्रिल 13 पोरी मार्केट से बई 350 kg के लगभग आँदी है बई। ठीक, नहीं आम बई रोडा बेटर अच ना घर घर बनी जाता। हाँ जी, क्यों किटा मार्केट जो लिया हर एक ने फिट की पेंट मरवाता बिल्कुल जी। हाँ, हर एक ने अपना स्टिकर लाता। हाँ जी, ये चीज़ बहुत बड़े मायने रखती है भाई, आप बनाना बिल्कुल। रोटावेटर जो भाई अपना कामयाब, फिर ही अपना सुपर सीटर कामयाब। रोटावेटर भाई अपना किमें मर्जी चैक कर सकते हो मार्केट च, तुम खुद में फील्ड में जाके चैक कर लो भी भाई पानी का गिलास रख लो वाइब्रेशन हैगी या नहीं हैगी। हाँ जी, हाँ जी, नॉर्मली भाई अज की रेट 80% किटा रोटावेटर विक रहे। ठीक है, किसान भीरों अज की वीडियो बहुत जानकारी वाली वीडियो आ। अज की वीडियो में आप गल करांगे, जेकर तुम जीरो ड्रिल खरीद जा रहे हो, जां कोई सुपर सीटर खरीद जा रहे हो, जां कोई रोटावेटर खरीद जा रहे हो, तो अज आप बई उन्हां कोल आए नाल अपने बई जी पूछन जी। बई सत श्री अकाल जी। सत श्री अकाल बई जी। बई जी, सब तो पहला तो जिवें मैं गल की है कि अज आप जी जानकारी देनी है भी किसान भीर कोई भी कितने धोखा ना खा लवे घाटा ना खा लवे, है ना, कोई भी चीज़ खरीद जाता भी उत्थे उन्होंने इन्ना क जानकारी हो कि आप खुद आखे यार भी आह चीज़ तो इतने आए सी तो इतने आए हैं, है ना, तो आप थोड़ी जानकारी इस चीज़ बारे देनी है। आ जाओ भाई जी, दिने। हाँ जी, हाँ जी भाई जी, आप पहला सुपर सीटर की गल करिए। हाँ जी, हाँ जी भाई सुपर। हाँ जी भाई, बई जी सुपर सीटर अज यह प्रोडक्ट आ। हाँ जी, बाजार बहुत ही कंपनियां बनाई जाती ने। बिल्कुल जी, हर कोई कहना मेरा वधिया, मैं कहूँगा मेरा वधिया। हाँ जी, क्यों मतलब कि नॉर्मली गल आ, जिवें आप गल करिए भी आपदे टीम का हर कोई सलाउंदा ही आ, सलाउंदा ही आ। मैं थोनू कुछ अजिहियां गल्लां दसूंगा जिन्हां किसान भरावां नू विशेष ध्यान देना चाहिंदा। हाँ जी, क्योंकि ये जो थोनू मैं गल्लां दसूंगा वह मैं प्रैक्टिकल थोनू दिखाऊंगा भी। ठीक है जी, थोनू मैं कल्ली कल्ली चीज़ उदा दिखाऊंगा भी वह चीज़ों का कितने ना कितने की रोल आ। हाँ जी, हाँ जी भाई, हुण आ जाओ आपां मेनली आपां सुपर सीडर ते गल करदे आं बई जी। हाँ जी, देखो सुपर सीडर देखण च इदां हर कोई बनाई जा रहा। हाँ जी बिल्कुल, पर अपने सुपर सीडर च मेन गल की है जी, असी ना सानू जिस दिन तो सुपर सीडर की इनवेंशन हुई है मार्केट कह दिए। हाँ जी, 2019 तो उदों की असी लगे हुए हैं। ठीक है जी, असी ने ये सारे मॉडल बनाए, जिवें गल करिए पहला प्लेट वाला बनाया। हाँ जी, फिर इस तो बाद असी ने कह दिए डबल डिस्क ला के। हाँ जी, तवे टाइप खुलने वाला बनाया, टाइन वाला मॉडल कहते सी, फिर हुण असी आ डिस्क वाला बना रहे हैं। ठीक है जी, पिछले पास टैन की गल करिए। हाँ जी, हुण जिहड़ा भाई आपां टैन का डिजाइन करदे आ, हाँ जी, जिवें मैं तुहानूं दिखाऊंगा इहदे पार्ट विच दिखाऊंगा, नहीं लोकां दे विच उही चली जांदे जो पुराना ला रहे ने आपां, इह टोटली वन पीस अपना। अच्छा जी, सारा ही इह। ठीक है, इहदे नाल टाइन बंद नहीं हुंदी। हाँ जी, आ जाओ भाई, तुम थोड़ा पहला स्पेयर पार्ट को चलो, क्योंकि इदा पीस तो दिखाई दिता वीडियो में। हाँ जी, हाँ जी, मैं थोनू जानकारी दिना भी स्पेयर पार्ट आप कि बराबर रख के फिर ही अपन पता लगता भी कि स्पेयर पार्ट है। हाँ जी, जिवें हुण गल करिए भाई, मैं थोनू दस टैन की गल कर रहे थे आप। हाँ जी, हुण जिहड़ी आप भाई सुपर सीडर टैन ला रहे हैं। हाँ जी, तुसीं आ चीज़ देखो कैमरे अगे करो, सारा एक पीस आ भाई डाई दे बन के। हाँ जी, इहदे विच बई बंद होण दी जिहड़ी प्रॉब्लम आ रही सी। हाँ जी, वो खत्म हो गई।
ਜਿਹੜੀ ਆਪਾਂ ਨੂੰ ਆਪਣੇ ਜਿਹੜੇ ਕਸਟਮਰ ਉਹਨਾਂ ਨੇ ਜੋ ਜੋ ਗੱਲਾਂ ਦੱਸੀਆਂ ਵੀ ਉਹ ਆਪਾਂ ਪੂਰਾ ਸੁਧਾਰ ਕਰਤਾ। ਉਹ ਤੇ ਬਾਈ ਆਪਾਂ ਦੇਖੋ ਕੋਈ ਵੀ ਚੀਜ਼ ਜਦੋਂ ਆਪਾਂ ਕੰਮ ਕਰਦੇ ਆ ਮਾਰਕੀਟ 'ਚ ਜਦੋਂ ਆਪਾਂ ਨੂੰ ਰਿਜ਼ਲਟ ਆਉਂਦਾ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਹਾਂਜੀ ਵੀ ਕਿਸ ਚੀਜ਼ ਦਾ ਕੀ ਰਿਜ਼ਲਟ ਆਉਣਾ। ਹਾਂਜੀ ਹੁਣ ਦੇਖੋ ਆਪਾਂ ਕਹਿ ਦਾਨੇ ਵਿੱਚ ਕਿਸਾਨ ਭਰਾ ਕਹਿੰਦੇ ਅਸੀਂ ਯਾਰ ਪਿਛਲੇ ਸਾਲ ਲੈ ਕੇ ਦੀ ਉਹ ਵਧੀਆ ਚੱਲਣ ਨੂੰ ਤਾਂ ਬਾਈ ਹੁਣ ਜਦੋਂ ਅਸੀਂ ਪਿਛਲੇ ਸਾਲ ਆਹ ਸਾਰੇ ਮਾਡਲ ਤੇ ਆਹ ਲਾਈ ਸੀ ਟਾਇਨ। ਅੱਛਾ ਜੀ ਚੱਲ ਤਾਂ ਇਹ ਵੀ ਰਹੀ ਆ ਬਾਈ ਚੱਲ ਰਹੀ ਆ। ਹਾਂਜੀ ਸਾਨੂੰ ਸੁਣਨ 'ਚ ਆਇਆ ਕਸਟਮਰ ਤੋਂ ਵੀ ਆਹ ਪੋਰ ਬੰਦ ਹੁੰਦਾ। ਠੀਕ ਹੈ ਇਹ ਪਹਿਲਾਂ ਬਾਈ ਬਹੁਤੀਆਂ ਕੰਪਨੀਆਂ ਅੱਜ ਵੀ ਇਹੀ ਲਾ ਰਹੀਆਂ। ਹਾਂਜੀ ਅਸੀਂ ਇਸ ਚੀਜ਼ 'ਤੇ ਧਿਆਨ ਦਿੱਤਾ ਸਪੈਸ਼ਲ ਡਾਈ ਬਣਾ ਕੇ ਵਨ ਪੀਸ ਕੀਤਾ ਇਹਨੂੰ। ਠੀਕ ਹੈ ਜੀ ਹੁਣ ਜੇ ਆਪਾਂ ਅੱਗੇ ਗੱਲ ਕਰੀਏ ਬਾਈ ਜੀ ਇਹਦਾ ਬਾਈ ਸਾਈਜ਼ ਦਾ ਬੜਾ ਫਰਕ ਪੈ ਗਿਆ ਬਾਈ। ਹੁਣ ਇਹਦੇ ਵਿੱਚ ਤੁਸੀਂ ਨੇ ਜਿਹੜੀ ਪੋਰ ਬੰਦ ਹੋਣ ਦੀ ਸ਼ਿਕਾਇਤ ਦਿੰਦੇ ਦੇਖੋ ਰੇਹ ਦੀ ਬਾਈ ਡਲੀ ਬਣ ਜਾਂਦੀ ਆ। ਹਾਂਜੀ ਹਾਂਜੀ ਇਹੀ ਚੀਜ਼ਾਂ ਤੁਹਾਨੂੰ ਮੈਂ ਦੱਸ ਰਿਹਾ ਬਾਈ ਇਹੀ ਚੀਜ਼ਾਂ 'ਤੇ ਅਸੀਂ ਧਿਆਨ ਦਿੰਦੇ ਹਾਂ। ਹਾਂਜੀ ਹੁਣ ਜਿਵੇਂ ਗੱਲ ਕਰੀਏ ਬਾਈ ਆਪਾਂ ਬਲੇਡ ਦੀ ਗੱਲ ਕਰੀਏ ਬਲੇਡ ਦਾ ਬੜਾ ਰੌਲਾ ਬਾਈ ਯਾਰ ਬਲੇਡ ਬਾਈ ਸਾਰੀ ਲਾ ਰਹੇ ਹੁੰਦੇ ਜੇ ਐਲ ਐਫ। ਠੀਕ ਹੈ ਜੀ ਹੁਣ ਸਾਡੇ ਬਲੇਡ 'ਚ ਕੀ ਖਾਸੀਅਤ ਆ ਬਾਈ ਸਾਡਾ ਬਲੇਡ ਇੱਕ ਤਾਂ ਦੇਖੋ 80 mm ਚੌੜਾ ਬਾਈ। ਅੱਛਾ ਜੀ ਉਰੋਂ ਠੀਕ ਹੈ ਜੋ ਤੁਹਾਨੂੰ ਮੈਂ 1 ਇੰਚੀ ਟੇਪ ਨਾਲ ਮਾਪ ਕੇ ਦਿਖਾਉਣਾ। ਹਾਂਜੀ ਅਤੇ ਜਿਹੜਾ ਆਮ ਮਾਰਕੀਟ 'ਤੇ ਬਾਈ ਇਹ 65 mm ਹੁੰਦਾ ਇਹ ਮਾਰਕੀਟ ਵਾਲਾ ਵਾ। ਹਾਂ ਜੋ ਸਾਰੀਆਂ ਕੰਪਨੀਆਂ ਲਾ ਰਹੀਆਂ ਨੇ। ਹਾਂਜੀ ਅਤੇ ਇਹਦੀ ਲਾਈਫ ਆਪੇ ਵੱਧ ਜਾਣੀ ਆ ਬਾਈ ਇਹ 7 mm ਹੈਗਾ ਅਤੇ ਆਪਣੇ ਵਾਲਾ 8 mm ਹੈਗਾ ਬਾਈ। ਠੀਕ ਹੈ ਜੀ ਮੋਟਾਈ 'ਚ ਵੀ ਫਰਕ ਆ ਵੀ ਹੈ ਦੇਖੋ ਬਾਈ ਵਿੱਚ ਬਾਈ ਕਹਿੰਦੇ ਨੇ ਵਿੱਚ ਕੰਪਨੀ ਦਾ ਕਹਿਣਾ ਹੁੰਦਾ ਵੀ ਬਹੁਤੀ ਕੰਪਨੀ ਦਾ ਰੋਟਾਵੇਟਰ ਵਾਲੀ ਲਾਈ ਜਾ ਰਹੀ ਨੇ ਬਾਈ ਅੱਜ ਦੀ ਡੇਟ 'ਚ। ਹਾਂਜੀ ਆਹ ਹੀ ਅੱਛਾ ਤੇ ਇਹਦਾ ਫਰਕ ਹੁੰਦਾ ਬਈ ਰੋਟਾਵੇਟਰ ਦਾ ਤੇ ਇਹਦਾ ਬਈ ਫਰਕ ਹੁੰਦਾ ਜਿਹੜਾ ਰੋਟਾਵੇਟਰ ਦਾ ਬਲੇਡ ਆ ਉਹ ਤਾਂ ਮੰਨ ਕੇ ਚੱਲੋ ਐਵੇਂ ਚੱਲਦਾ। ਹਾਂਜੀ ਇਹ ਬਾਈ ਡੂੰਘਾਈ 'ਚ ਵੱਧ ਜਾਂਦਾ। ਠੀਕ ਹੈ ਇਹ ਯਾਨੀ ਕਿ ਇਹਦੇ ਆਪਾਂ ਬੂਝਾ ਥੱਲੋਂ ਪੱਟ ਕੇ ਲੈ ਕੇ ਆਉਂਦਾ ਬਾਈ। ਹਾਂਜੀ ਇਹ ਮਲਚਿੰਗ ਵਿੱਚ ਡੂੰਘਾਈ 'ਚ ਜ਼ਿਆਦਾ ਜਾਂਦਾ। ਠੀਕ ਹੈ ਇਹ ਚੀਜ਼ਾਂ ਦਾ ਬੜਾ ਮਤਲਬ ਕਿ ਮੇਨ ਹੁੰਦਾ। ਦੇਖੋ ਹੁਣ ਜਿਵੇਂ ਗੱਲ ਕਰੀ ਜਦੋਂ ਬਲੇਡ ਹੁਣ ਆਪ ਵਿੱਚ ਕਿਸਾਨ ਭਰਾ ਨੂੰ ਮਤਲਬ ਕਈ ਲੋਕਾਂ ਦਾ ਕਹਿਣਾ ਇਹ ਹੈ ਵੀ ਬਾਈ ਮਤਲਬ ਕਿ ਮੋਟਾ ਬਲੇਡ ਘੱਸਦਾ ਨਹੀਂ ਐਵੇਂ ਨਹੀਂ ਹੁੰਦਾ ਬਾਈ। ਦੇਖੋ ਜਦੋਂ ਮਿੱਟੀ 'ਚ ਚੱਲਦੀ ਹੈ ਨਾ ਹਰ ਕੋਈ ਚੀਜ਼ ਘੱਸ ਜਾਂਦੀ ਆ। ਜਾਣੀ ਦੇਖੋ ਇਹ ਕੋਈ ਮਤਲਬ ਕਿ ਕਰਦ ਕਹਿੰਦੀ ਆਪਾਂ ਚਾਕੂ ਤਾਂ ਹੈ ਨਹੀਂ ਵੀ ਕੱਟਣਾ। ਹਾਂਜੀ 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 ਇਹਦਾ ਪੱਟਣਾ ਹੁੰਦਾ ਪੱਟਣਾ ਵਾ ਬਿਲਕੁਲ ਜੀ। ਜਿੰਨਾ ਬਾਈ ਮੋਟਾ ਉਨੀ ਲਾਈਫ ਦਾ ਫਰਕ ਪੈਣੀ ਪੈਣਾ ਬਾਈ ਇਹਨਾਂ ਚੀਜ਼ਾਂ ਨਾ। ਇਹਦਾ ਬਾਈ ਹੁਣ ਇਸ ਬਲੇਡ ਦਾ ਤੇ ਇਹਦਾ ਆਪਾਂ ਲਾਈਫ ਦਾ ਅੱਗੇ ਤੇ ਕਿੰਨਾ ਫਰਕ ਬਾਈ। ਦੇਖੋ ਤੁਹਾਡੇ ਸਾਹਮਣੇ ਆ ਇਹ ਕੁਦਰਤੀ ਉਲਟਰ ਡਾਇਰੈਕਸ਼ਨ ਦੇ ਨੇ। ਹਾਂਜੀ ਹੁਣ ਜੇ ਆਪਾਂ ਦੇਖੀਏ ਇਹਦੇ ਨਾ 15 mm ਦਾ ਬਾਈ ਫਰਕ ਹੈਗਾ। ਹਾਂ ਇੰਨਾ ਫਰਕ ਆ ਪੈ ਗਿਆ। ਹਾਂਜੀ ਹੁਣ ਬਾਈ ਗੱਲ ਕੀ ਹੁੰਦੀ ਆ ਬਾਈ ਲਾਈਫ ਦੀ ਲਾਈਫ ਹੁਣ ਚੱਲਣੀ ਹੁੰਦੀ ਆ ਬਲੇਡ ਦੀ ਮਿੱਟੀ ਹਿਸਾਬ ਨਾਲ ਬਾਈ। ਹਾਂਜੀ ਜਿੱਥੇ ਦੇਖੋ ਰੇਤਲੀ ਮਿੱਟੀ ਆ ਬਾਈ ਉੱਥੇ ਬਲੇਡ ਜ਼ਿਆਦਾ ਘਸੂਗਾ। ਬਿਲਕੁਲ ਡਾਕਰ ਮਿੱਟੀ 'ਚ ਬਲੇਡ ਜਾਂਦਾ ਨਹੀਂ ਜਾਂਦਾ ਨਹੀਂ। ਦੇਖੋ ਇਹ ਚੀਜ਼ ਦੇ ਬਾਰੇ ਆਪਾਂ ਪ੍ਰੋਪਰ ਨਹੀਂ ਕਹਿ ਸਕਦੇ ਵੀ ਬਾਈ ਇੰਨੀ ਹੀ ਲਾਈਫ ਚੱਲੂਗੀ ਜਿਹਨੇ ਕਿ ਅਸੀਂ ਨੇ ਆਪਦਾ ਬੈਸਟ ਕਰਤਾ। ਹਾਂਜੀ ਵੀ ਆਪਣਾ ਦੂਸਰੇ ਆਮ ਨਾਲੋਂ ਕੋਈ 15-20% ਚੱਲੂਗਾ। ਹਾਂ ਹੁਣ ਬਾਈ ਗੱਲ ਕਰੀਏ ਆਪਾਂ ਜਿਵੇਂ ਹੁਣ ਆਪਾਂ ਇਹਦੇ ਵਿੱਚ ਜਿਹੜੇ ਤੁਸੀਂ ਸਾਡੇ ਯੂਟਿਊਬ 'ਤੇ ਫੇਸਬੁੱਕ 'ਤੇ ਦੇਖੀ ਹੋਣੇ ਚੱਲਦੇ ਸਾਡੇ ਮੰਨ ਕੇ ਚੱਲੋ ਕਹਿੰਦੀ ਰੋਟਾਵੇਟਰ ਤੁਸੀਂ ਪਾਣੀ ਦਾ ਗਲਾਸ ਰੱਖ ਕੇ ਵੀਡੀਓ ਬਣਵਾਉਣੇ ਆ। ਹਾਂਜੀ ਹਾਂਜੀ ਉਹ 'ਚ ਕੀ ਕਾਰਨ ਆ ਬਾਈ ਜਿਹੜਾ ਸਾਡਾ ਰੂਟਰ ਪੈਪ ਆ ਉਹ ਬਾਈ ਇੰਨੀ ਮੋਟੀ ਥਿਕਨੈਸ ਦਾ। ਠੀਕ ਹੈ ਜੋ ਮਾਰਕੀਟ 'ਚ ਲੱਗ ਰਿਹਾ ਬਾਈ ਆਹ ਲੱਗ ਰਿਹਾ। ਅੱਛਾ ਜੀ ਆਹ ਤੁਹਾਡੇ ਸਾਹਮਣੇ ਬਾਈ ਵੀ ਕਿੰਨਾ ਫਰਕ ਆ ਗਿਆ ਬਾਈ। ਹਾਂ ਬਾਈ ਇਹ ਬਾਈ ਮੰਨ ਕੇ ਚੱਲੋ ਇਹਨਾਂ ਚੀਜ਼ਾਂ ਦੀ ਫਰਕ ਪੈਣਾ ਹੁੰਦਾ ਬਾਈ। ਹਾਂਜੀ ਜਦੋਂ ਮਤਲਬ ਹਲਕਾ ਪੈਪ ਹੁੰਦਾ ਹਾਰਡ ਮਿੱਟੀ ਚੱਲਦਾ ਬੈਂਡ ਬੁੰਡ ਵਗੈਰਾ ਧੜਕਣ ਲੱਗ ਗਿਆ ਦਾ ਧੜਕਣੀ ਇਹ ਖਤਮ ਕਰਦਾ ਕਰਦਾ। ਠੀਕ ਹੈ ਹੁਣ ਅੱਗੇ ਬਾਈ ਆਪਾਂ ਕਲੰਪ ਦੀ ਗੱਲ ਕਰੀਏ ਤੁਸੀਂ ਬਾਈ ਆਪ ਹੱਥ 'ਚ ਫੜ ਕੇ ਦੇਖੋ। ਹਾਂਜੀ ਹੁਣ ਦੇਖੋ ਆਪਣਾ ਕਲੰਪ ਦੇਖੋ ਜੋ ਆਪਾਂ ਲਾਉਂਦੇ ਆ ਜਾਂਦਾ ਪੂਰਾ ਇੱਕ ਆਹ ਦੇਖੋ ਬਾਈ ਜੋ ਲੋਕ ਲਾਉਂਦੇ ਆ। ਅੱਛਾ ਜੀ ਆਹ ਲੱਗਦਾ ਜਮਾ ਪੱਤੀ। ਹਾਂਜੀ ਬਾਈ ਤੁਸੀਂ ਦੇਖ ਲਿਓ ਮਤਲਬ ਕਿ 90% ਇਹ ਲੱਗਦਾ ਮਾਰਕੀਟ 'ਚ ਆਪਾਂ ਬਾਈ ਆਹ ਵਾਲਾ ਲਗਾਉਂਦੇ ਆ। ਵੀ ਆਪਾਂ ਨੂੰ ਜਦੋਂ ਕੋਈ ਵੀ ਆਪਾਂ ਵੈਸੇ ਵੀਡੀਓ ਵੀ ਦੇਖੀਆਂ ਹੋਣੀਆਂ ਦੋਸਤੋ ਜਾਂ ਆਪਾਂ ਕਹੇ ਵੀ ਸੁਪਰ ਸੀਟਰ ਨੂੰ ਖਰੀਦਣ ਜਾਂਦੇ ਉਹ ਆਪਾਂ ਨੂੰ ਆਹ ਸਪੇਅਰ ਪਾਰਟ ਨਹੀਂ ਵਿੱਚ ਖੋਲ੍ਹ ਕੇ ਦਿਖਾਉਂਦਾ ਵੀ ਵਿੱਚ ਕੀ ਆ ਬਾਈ। ਹਾਂ ਉਹ ਦੱਸ ਦਿੰਦੇ ਕਿ ਵੀ ਹਾਂ ਬਾਈ ਆਪਣਾ ਆਹ ਵਾ ਬਾਈ। ਬਾਕੀ ਜਿਵੇਂ ਹੁਣ ਆਪਾਂ ਗੱਲ ਕਰੀਏ ਜਿਹੜੀ ਡਿਸਕ ਆ ਇਹਦੇ ਬਾਰੇ ਕੋਈ ਚਰਚਾ ਨਹੀਂ ਕਰਦਾ ਕੋਈ ਜਾ ਕੇ ਗੱਲ ਨਹੀਂ ਛੇੜਦਾ। ਹਾਂਜੀ ਵੀ ਬਾਈ ਤੁਸੀਂ ਸਾਨੂੰ ਕੀ ਦੇਤਾ ਕੀ ਲਾਇਆ ਨਾ ਲਾਇਆ। ਹੁਣ ਤੁਸੀਂ ਸਾਡੀ ਡਿਸਕ ਦੇਖੋ ਬਾਈ। ਹਾਂਜੀ ਅੱਛਾ ਜੀ ਇਹ ਮਾਰਕੀਟ ਦੀ ਡਿਸਕ ਆ ਬਾਈ। ਹੁਣ ਸਾਡੀ ਡਿਸਕ ਦੇਖੋ ਜੋ ਅਸੀਂ ਲਾਉਂਦੇ ਹਾਂ ਇਹ ਤੁਹਾਡੀ ਆ ਤੇਰਾ ਆਹੋ ਜੀ ਵਜਨ ਦਾ ਹੀ ਬਾਈ ਡਬਲ ਫਰਕ ਹੈਗਾ ਵਾ। ਇਹ ਚੀਜ਼ਾਂ ਦੇਖੋ ਪਤਾ ਕੀ ਹੁੰਦਾ ਇਹੀ ਚੀਜ਼ ਨੇ ਵੱਢਣਾ ਹੁੰਦਾ ਇਹੀ ਚੀਜ਼ ਨੇ ਸਾਰਾ ਮਾਲ ਤੇ ਆਹ ਦੇਖੋ ਵੀ ਇਹ ਸਾਈਜ਼ ਦਾ ਮੋਟਾਈ ਦਾ ਦੇਖੋ ਬਾਈ ਮੋਟਾਈ ਦਾ ਵੇਟ ਦਾ ਸਾਰੇ ਮੇਰੇ ਹਿਸਾਬ ਨਾਲ ਵੀ ਇੱਕ ਸੀਜ਼ਨ ਤੋਂ ਬਾਅਦ ਇਹਦੇ ਬਰਾਬਰ ਆਊਗੀ। ਪਹਿਲੀ ਗੱਲ ਸੀਜ਼ਨ ਤੋਂ ਵੀ ਜ਼ਿਆਦਾ ਟਾਈਮ ਕੱਢ ਕੇ ਬਰਾਬਰ ਬਾਈ। ਹੁਣ ਗੱਲ ਕਰੀ ਹੁਣ ਜਿਵੇਂ ਲੋਕ ਅੱਗੇ ਵਾਲੇ ਡਿਸਕਾਂ ਦੇ ਹੋਲਡਰ ਨੇ। ਹਾਂਜੀ ਬਾਈ ਆਹੀ ਲਾਈ ਜਾਂਦੇ ਨੇ ਫੈਬਰੀਕੇਸ਼ਨ ਵਾਲੇ ਨਾ ਬਾਈ ਤੁਸੀਂ ਆਹ ਦੇਖੋ ਨਾ ਆਹ ਦੇਖੋ ਤੁਸੀਂ ਖੁਦ ਦੇਖੋ ਬਾਈ ਇਹਦਾ ਵੀ ਵਜਨ ਦਾ ਬਾਈ ਫੁੱਲ ਫਰਕ ਆ ਦੇਖਣ ਨੂੰ ਲੱਗਦਾ ਉਹ ਚੱਕਣ ਦੀ ਲੋੜ ਹੀ ਨਹੀਂ ਪੈਂਦੀ ਗੀ। ਅੱਛਾ ਜੀ ਬਾਈ ਮੇਨ ਗੱਲ ਕਰੀ ਹੁਣ ਜਿਵੇਂ ਸਟੀਲ ਡਿਸਕ ਆ ਉਹ ਬਾਈ ਸਾਡੇ ਇਨ ਹਾਊਸ ਤਿਆਰ ਹੁੰਦੀ ਆ ਤੁਹਾਨੂੰ ਮੈਂ ਦਿਖਾ ਦੇਣਾ ਬਣਦੀ। ਹਾਂਜੀ ਹਾਂਜੀ ਹੁਣ
ਹੁਣ ਬਈ ਇੱਕ ਤਾਂ ਪਿਓਰ ਜਿੰਦਲ ਦੀ ਆਪਦੇ ਹੱਥ ਨਾਲ ਬਣੀ ਹੋਈ ਆ ਕਹਿ ਦਈਏ ਹਾਂਜੀ ਤਸੱਲੀ ਆ ਹੁਣ ਜਦੋਂ ਮਾਰਕੀਟ 'ਚ ਲੈਂਦੇ ਹਾਂ ਬਈ ਆਪਾਂ ਬਣੀ ਬਣਾਈ ਉਹ ਦੇਖੋ ਪਤਾ ਨਹੀਂ ਕੀ ਦੇ ਦੇ ਫੇਸ ਨਾਲ ਫੇਸ ਬਰਾਬਰ ਜੁੜ ਗਈ ਬਈ ਇਹਦੀ ਐਕੂਰੇਸੀ ਆ ਗਈ ਇਹਦੀ ਕੁਆਲਿਟੀ ਆ ਗਈ ਬਈ ਹਾਂਜੀ ਦੇਖੋ ਬਈ ਮੈਂ ਇਹ ਨਹੀਂ ਕਹਿੰਦਾ ਸਟੀਲ ਦੀ ਡਿਸਕਾਰ ਕੋਈ ਲਾਉਂਦਾ ਜਦੋਂ ਆਪਾਂ ਮਾਰਕੀਟ 'ਚੋਂ ਲੈਂਦੇ ਉਹ 'ਚ ਇੰਨੀ ਐਕੂਰੇਸੀ ਨਹੀਂ ਮਿਲਦੀ ਬਈ ਨਹੀਂ ਮਿਲਦੀ ਜੀ ਸਹੀ ਗੱਲ ਆ ਜੀ ਇਹੀ ਚੀਜ਼ਾਂ ਬਈ ਮੇਨ ਧਿਆਨ ਦੇ ਜੋ ਹੁੰਦੀਆਂ ਜਿਵੇਂ ਕਹਿੰਦੀ ਵੀ ਟਾਇਰ ਨੇ ਬਿਜਾਈ ਦਾ ਕੰਮ ਕਰਨਾ ਬਾਕੀ ਪਾਰਟਸ ਨੇ ਵਰਕਿੰਗ ਦਾ ਕੰਮ ਕਰਨਾ ਹੁੰਦਾ ਜਿਵੇਂ ਕਹਿੰਦੀ ਰੂਟਰ ਪੈਪ ਨੇ ਵੀ ਮਤਲਬ ਕਿ ਚੱਲਣਾ ਵਾਈਬ੍ਰੇਸ਼ਨ ਖਤਮ ਕਰਨੀ ਆ ਹਾਂਜੀ ਹਾਂਜੀ ਬਾਕੀ ਤੁਹਾਨੂੰ ਬਈ ਮੈਂ ਟਾਇਰ ਫਿੱਟ ਹੁੰਦੀ ਦਿਖਾ ਦਿੰਦਾ ਹਾਂਜੀ ਆਪਾਂ ਅੰਦਰ ਚੱਲਦੇ ਇੱਕ ਇੱਕ ਚੀਜ਼ ਇੱਥੇ ਹੋਰ ਵੀ ਆ ਦੋਸਤੋ ਵੀ ਕਈ ਵੀਰ ਕਈਆਂ ਕੰਪਨੀਆਂ ਦੇ ਵਿੱਚ ਇਹ ਹੁੰਦਾ ਵਾ ਜਿਹੜੀਆਂ ਆਪਾਂ ਦੁਕਾਨਾਂ ਤੇ ਵੇਹਨੇ ਆ ਬਾਈ ਜੀ ਉਹ ਕਿੱਟਾਂ ਲੈ ਆਉਂਦੇ ਆ ਕਿੱਟ ਤੋਂ ਹੀ ਸਿਸਟਮ ਬਣੀ ਜਾਂਦਾ ਤੇ ਆਪਣਾ ਸਾਰਾ ਆਪਣੇ ਇੱਥੇ ਫੈਕਟਰੀ ਦੇ ਵਿੱਚ ਸਾਰਾ ਕੁਝ ਤੁਹਾਨੂੰ ਦਿਖਾ ਦਿੰਦਾ ਮੈਂ ਇਕੱਲੀ ਇਕੱਲੀ ਚੀਜ਼ ਹਾਂਜੀ ਇਹ ਹਾਊਸ ਹੀ ਤਿਆਰ ਹੋਣਾ ਸਾਰਾ ਕੁਝ ਤੇ ਆਪਾਂ ਥੋੜਾ ਜਿਹਾ ਬਾਈ ਇਹਦੇ ਬਾਰੇ ਤਾਂ ਗੱਲ ਕਰਨੀ ਕਰਨੀ ਨਾਲ ਆਪਾਂ ਜੀਰੋ ਡਰੈਲ ਬਾਰੇ ਵੀ ਗੱਲ ਕਰਾਂਗੇ ਥੋੜੀ ਬਾਈ ਤੁਹਾਨੂੰ ਮੈਂ ਇਕੱਲੀ ਇਕੱਲੀ ਚੀਜ਼ ਤੁਹਾਨੂੰ ਮੈਂ ਸਾਰੀ ਚੀਜ਼ ਬੰਦ ਹੀ ਦਿਖਾਉਣਾ ਦੇਖੋ ਜੋ ਸਾਡਾ ਮਤਲਬ ਕਿ ਜਿਵੇਂ ਵੀ ਸਾਡਾ ਪ੍ਰੋਸੈਸ ਹੈਗਾ ਹਾਂਜੀ ਵੀ ਅਸੀਂ ਬਾਈ ਸਾਡੇ ਕਹਿ ਦਈਏ ਵੀ ਸਾਡਾ ਪੂਰਾ ਕੁਆਲਿਟੀ ਹੀ ਮਕਸਦ ਬਣਾਇਆ ਹੋਇਆ ਠੀਕ ਹੈ ਜੀ ਵੀ ਜਦੋਂ ਆਪਾਂ ਆਪਣੇ ਪ੍ਰਤੀ ਗ੍ਰਾਹਕ ਦਾ ਵਿਸ਼ਵਾਸ ਬਣਾ ਲਿਆ ਹਾਂਜੀ ਤਾਂ ਫਿਰ ਬਾਈ ਆਪਾਂ ਕਿੰਨਾ ਮਰਜ਼ੀ ਲੰਬਾ ਟਾਈਮ ਸਕਸੈਸ ਕਰ ਸਕਦੇ ਹਾਂ ਬਾਈ ਬਿਲਕੁਲ ਜੀ ਬਿਲਕੁਲ ਬਾਈ ਜੀ ਆ ਮਸ਼ੀਨਾਂ ਬਹੁਤ ਮਹਿੰਗੀਆਂ ਮਹਿੰਗੀਆਂ ਲਿਆ ਕੇ ਰੱਖੀਆਂ ਹੋਈਆਂ ਹਾਂਜੀ ਹਾਂਜੀ ਬਾਈ ਬਾਈ ਹੁਣ ਆਪਾਂ ਗੱਲ ਕਰੀਏ ਜਿਵੇਂ ਟਾਈਮ ਦੀ ਪੱਤੀ ਆ ਦੇਖੋ ਹਾਂਜੀ ਜੋ ਟਾਈਮ ਦੇ ਅੱਗੇ ਲੱਗਦੀ ਆ ਇਹ ਇੰਨੀ ਮੋਟੀ ਪੱਤੀ ਆ ਇਹ ਦੇਖੋ ਪਹਿਲਾਂ ਆਪਾਂ ਕੱਢਦੇ ਆ ਰਹੀਆਂ ਤੇ ਹਾਂਜੀ ਪ੍ਰੈਸ ਤੇ ਵੜਦੇ ਨਹੀਂ ਨਾ ਕੁਆਲਿਟੀ ਬਣਦੀ ਆ ਬਾਈ ਹਾਂਜੀ ਫਿਰ ਆ ਵਿੱਚ ਪੰਚ ਵੱਜਾ ਇਹ ਪੱਤੀ ਦੀ ਮੋਟਾਈ ਦੇਖੋ ਹੋਰ ਚੀਜ਼ ਦੇਖੋ ਬਿਲਕੁਲ ਜੀ ਪੂਰੇ ਬਾਈ ਆਪਣਾ ਰੂਟਰ ਜੋ ਮੈਂ ਤੁਹਾਨੂੰ ਜਿਸ ਬਾਰੇ ਆਪਾਂ ਗੱਲ ਕਰਕੇ ਹਟੇ ਉਹ ਰੂਟਰ ਪਾਈਪ ਬੰਦ ਹੈਗਾ ਸਾਡਾ ਹਾਂਜੀ ਹਾਂਜੀ ਤੇ ਬਾਈ ਆਪਾਂ ਗੱਲ ਕਰੀਏ ਹੁਣ ਤੁਹਾਨੂੰ ਮੈਂ ਅੱਗੇ ਆਪਣੀ ਟਾਇਰ ਫਿਟਿੰਗ ਕਰਦੇ ਦਿਖਾਉਣਾ ਮੈਂ ਤੁਹਾਨੂੰ ਹਾਂਜੀ ਬਾਈ ਮੇਨ ਸਾਡਾ ਨਾ ਜੋ ਨਟ ਬੋਲਟ ਆ ਹਾਂਜੀ ਹਾਂਜੀ ਉਹ ਵੀ ਅਸੀਂ ਹਾਈ ਟੈਂਸਾਈਲ ਆ 8.8 10.9 ਉਹੀ ਲਾਉਣੇ ਆ ਚਾਹੇ ਤੁਸੀਂ ਸਾਡਾ ਛੋਟਾ ਛੋਟਾ ਬੋਲਟ ਦੇਖ ਲਓ 8.8 ਜਾਂ 10.9 ਹੋਣਾ ਠੀਕ ਹੈ ਜੀ ਨਹੀਂ ਆਮ ਮਾਰਕੀਟ 'ਚ ਕੀ ਹੁੰਦਾ ਬਾਈ MS ਦੇ ਬੋਲਟ ਲਾਈ ਜਾਂਦੇ ਆ ਕਿਲੋ ਹਿਸਾਬ ਵਾਲੇ ਇੱਕ ਇੱਕ ਚੀਜ਼ ਇੱਥੇ ਬਾਈ ਹੁਣਾਂ ਦੀ ਆ ਦੇਖਿਓ ਵੀ ਹਰ ਇੱਕ ਚੀਜ਼ ਤੇ ਬੀਰਬਲ ਦੀ ਆਪਦੀ ਮੋਹਰ ਲੱਗੀ ਹੋਈ ਆ ਕਿ ਖੁਦਾ ਤਿਆਰ ਕੀਤਾ ਹੋਇਆ ਸਾਰਾ ਸਮਾਨ ਹੈਗਾ ਵਾ ਮੈਂ ਤੁਹਾਨੂੰ ਦੱਸਿਆ ਸੀ ਨਾ ਬਾਈ ਟਾਈਨ ਹਾਂਜੀ ਟਾਈਨ ਦੇ ਇੱਕ ਟਾਈਨ ਦੇ ਵਿੱਚ ਬਾਈ ਆ ਦੋ ਹੱਬਾਂ ਲੱਗਦੀਆਂ ਠੀਕ ਹੈ ਜੀ ਇਹ ਸਟੀਲ ਦੀਆਂ ਹੱਬਾਂ ਨੇ ਹਾਂਜੀ ਇਹਦੇ ਵਿੱਚ ਬਾਈ ਆਮ ਨੋਰਮਲੀ ਦੇਖਿਆ ਹੋਵੇ ਤਾਂ ਸਭ ਡਿਸਪੋਜ਼ਲ ਬੈਰਿੰਗ ਪਾਉਂਦੇ ਨੇ ਅੱਛਾ ਜੀ ਆਪਾਂ ਇਹਦੇ ਵਿੱਚ ਓਰੀਜਨਲ ਨਵਾਂ ਬੈਰਿੰਗ ਪਾਉਣਾ ਬਾਈ ਇਹ ਦੇਖੋ ਫਰੈਸ਼ ਬੈਰਿੰਗ ਆ ਡਬਲ ਜੈਡ ਦਾ ਬਾਈ ਮੰਨ ਕੇ ਚਲੋ ਬਾਈ ਇਹਨਾਂ ਚੀਜ਼ਾਂ ਦੀ ਲਾਈਫ ਤਾਂ ਰਹਿਣੀ ਆ ਕਿਤੇ ਨਾ ਕਿਤੇ ਜਾ ਕੇ ਜੇ ਆਪਾਂ ਗੱਲ ਕਰੀਏ ਬਾਈ ਡਿਸਪੋਜ਼ਲ ਤੇ ਓਰੀਜਨਲ ਦੀ ਲਾਈਫ ਦਾ ਫਰਕ ਤਾਂ ਪੈਣੀ ਆ ਬਾਈ ਬਹੁਤ ਫਰਕ ਪੈਣਾ ਬਾਈ ਜੀ ਇਹੀ ਚੀਜ਼ਾਂ ਬਾਈ ਮੈਟਰ ਕਰਦੀਆਂ ਨੇ ਹੁਣ ਬਾਈ ਮੇਨ ਤੁਹਾਨੂੰ ਤੁਸੀਂ ਵੀ ਬਾਕੀ ਦੇਖੋਣੀ ਵੀ ਟਾਈਮ ਪਾਈਪ ਉਹ ਮੁੰਡਾ ਟਾਈਨਾਂ ਪੱਕੀਆਂ ਕਰੀ ਜਾ ਰਹੇ ਉਹ ਤੁਹਾਨੂੰ ਅੱਖ ਦੀ ਬੰਦ ਵੀ ਡਾਈ ਤੇ ਬੰਦ ਨਾ ਬਈ ਐਡਾ ਬੰਦ ਆ ਇਹ ਅੱਛਾ ਜੀ ਠੀਕ ਆ ਵਨ ਪੀਸ ਹੈ ਇਹ ਬਾਈ ਮੰਨ ਕੇ ਚਲੋ ਇਹਦਾ ਦੂਸਰਾ ਪਾਰਟ ਹੋ ਜੂਗਾ ਉਹਦੇ ਨਾਲ ਜੁੜ ਕੇ ਸਾਰਾ ਵਨ ਪੀਸ ਆ ਹਾਂਜੀ ਇਹਦੇ ਨਾਲ ਬਾਈ ਮੰਨ ਕੇ ਚਲੋ ਜਿਹੜੀ ਜਾਮ ਹੋਣ ਦੀ ਉਹ ਸਭ ਖਤਮ ਹੋ ਗਈ ਬਾਈ ਹਾਂਜੀ ਇੱਕ ਇੱਕ ਚੀਜ਼ ਜਦੋਂ ਬਾਈ ਆਪਾਂ ਜਿਹੜੀਆਂ ਮੇਨ ਚੀਜ਼ਾਂ ਨੂੰ ਇੱਕ ਚੀਜ਼ 'ਤੇ ਧਿਆਨ ਦੇਵਾਂਗੇ ਤਾਂ ਉਹਨਾਂ ਕੁਆਲਿਟੀ ਦਾ ਬਣਦੀ ਆ ਬਾਈ ਬਿਲਕੁਲ ਜੀ ਹੁਣ ਦੇਖੋ ਜਿਵੇਂ ਆਪਾਂ ਗੱਲ ਕਰੀਏ ਬਾਈ ਸਾਡੀ ਆ ਬਾਡੀ ਬਣੀ ਹੋਈ ਆ ਬਾਡੀ ਦਾ ਤੁਹਾਨੂੰ ਮੇਨ ਦੱਸਦਾ ਬਾਈ ਤੁਸੀਂ ਦੇਖਿਓ ਲੋਕਾਂ ਦੇ ਬਾਡੀ ਤੋਂ ਇੱਕ ਬੈਂਡ ਹੋਣਾ ਬਾਈ ਸਿੱਧਾ ਹੁੰਦਾ ਹਾਂਜੀ ਅਸੀਂ ਉਰੇ ਦੋ ਬੈਂਡ ਪਾ ਕੇ ਨਾ ਵੀ ਉਰੇ ਦੀ ਵੀ ਗਾਰਾਂ ਨਾ ਰੁਕੇ ਮਿੱਟੀ ਰੁਕੇ ਨਾ ਠੀਕ ਹੈ ਜਦੋਂ ਬਾਈ ਦੇਖੋ ਗੱਲ ਕੁਛ ਨਹੀਂ ਚਾਦਰ ਸਾਰੀ ਉਵੇਂ ਲਾਉਂਦੇ ਨੇ ਲਾਉਂਦੇ ਆ ਜਦੋਂ ਆਪਾਂ ਕੁਛ ਐਕਸਟਰਾ ਕਰ ਦਿੰਦੇ ਆ ਬਾਈ ਤਾਂ ਉਹ ਚੀਜ਼ ਦਾ ਫਰਕ ਤਾਂ ਪੈਣੀ ਆ ਬਾਈ ਉਹ ਬਾਈ ਪ੍ਰੈਕਟੀਕਲ ਜਿਹੜੇ ਹੋ ਜਾਂਦੇ ਉਹਦੇ ਨਾਲ ਫਰਕ ਤਾਂ ਪੈਣਾ ਹੀ ਆ ਤੇ ਬਾਈ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੁੰਦਾ ਵੀ ਇਹਦੇ 'ਚ ਆਪਣੇ ਵਜਨ ਦਾ ਵੀ ਫਰਕ ਰਹਿੰਦਾ ਕੁਛ ਕਿਉਂਕਿ ਜਿਹੜਾ ਹੁਣ ਆਪਣਾ ਸਮਾਨ ਲੱਗਦਾ ਬਾਈ ਦੇਖੋ ਅਸੀਂ ਨਾ ਮਤਲਬ ਕਿ ਤੁਹਾਨੂੰ ਦੱਸਦਾ ਅਸੀਂ ਬਾਈ ਕਿਤੇ ਕੋਈ ਘੱਟ ਨਹੀਂ ਲਾਇਆ ਹਾਂਜੀ ਅਸੀਂ ਕਿਤੇ ਕੋਈ ਜ਼ਿਆਦਾ ਨਹੀਂ ਲਾਇਆ ਹਾਂਜੀ ਜਿਵੇਂ ਸਾਡੇ 8 ਫੁੱਟ ਦਾ 11 ਕੁਇੰਟਲ 10 ਕਿਲੋ ਵਜਨ ਹੈਗਾ ਬਾਈ ਅੱਛਾ ਜੀ ਜੇ ਮੈਂ ਤੁਹਾਨੂੰ ਮਤਲਬ ਕਿ ਅਸੀਂ ਵਜਨ ਹਿਸਾਬ ਨਾਲ ਚੱਲਦੀ ਨਹੀਂ ਬਾਈ ਹਾਂਜੀ ਜੇ ਹੁਣ ਆਪਾਂ ਗੱਲ ਕਰੀਏ ਵੀ ਮੈਂ ਤੁਹਾਨੂੰ ਕਹਿੰਦਾ ਵੀ ਅਸੀਂ ਵਜਨ ਹਿਸਾਬ ਨਾਲ ਚੱਲਦੇ ਹਾਂ ਹਾਂਜੀ ਉਰੇ ਬਾਈ ਸਾਡਾ ਪ੍ਰੀ ਸੈਂਪਲ ਆ ਪਹਿਲਾਂ ਮਤਲਬ ਕਿ ਮਟੀਰੀਅਲ ਹੁੰਦਾ ਤੇ ਉਰੇ ਬਾਈ ਸਾਡਾ ਮੰਨ ਕੇ ਚਲੋ ਕਹਿੰਦੇ ਸਾਈਡ ਪਲੇਟਾਂ ਵਗੈਰਾ ਫਿੱਟ ਹੋ ਕੇ ਬਾਈ ਹਾਂਜੀ ਕਹਿੰਦੇ ਉਰੇ ਗੇਅਰ ਗੂਰ ਫਿੱਟ ਹੋ ਕੇ ਜਿੱਦਾਂ ਆਪਾਂ ਆਹ ਗੱਲ ਕਰੀਏ ਆਪਾਂ ਇਹ ਫੁੱਲੀ ਗੇਅਰ ਡਰਾਈਵ ਵਾਲਾ ਬਾਈ ਮਾਡਲ ਆ ਗਿਆ ਹਾਂਜੀ ਉਰੇ ਬਾਈ ਪ੍ਰੀ ਫਿਟਿੰਗ ਹੋ ਕੇ ਬਾਈ ਅੰਦਰ ਪੇਂਟ 'ਚ ਵਗ ਜਾਂਦਾ ਠੀਕ ਹੈ ਜੀ ਪੇਂਟ ਸ਼ਾਪ 'ਚ ਬਾਈ ਹੋ ਕੇ ਸੈਂਪਲ ਹੋ ਕੇ ਉਹ ਲਾਈਨ 'ਚ ਆਇਆ ਅਸੈਂਬਲੀ ਲਾਈਨ 'ਚ ਆਇਆ ਦਾ ਬਾਈ ਠੀਕ ਹੈ ਜੀ ਉੱਥੋਂ ਸਾਰੇ ਟੈਸਟਿੰਗ ਹੋ ਕੇ ਬਾਹਰ ਨਿਕਲਦੇ ਆ ਬਾਹਰ ਟੈਸਟਿੰਗ ਫਿਟਿੰਗ ਹੋ ਕੇ ਬਾਈ ਹਾਂਜੀ ਨਹੀਂ ਸਾਡੇ ਕਹਿੰਦਾ ਬਾਈ ਸੀ ਡਰਿਲ ਦੀ ਉੱਪਰਲੀ ਡਰਿਲ ਆ ਹਾਂਜੀ ਟਾਈਨਾਂ ਤੁਹਾਨੂੰ ਦਿਖਾ ਦੀਆਂ ਬਾਡੀ ਦਿਖਾ ਦੀ ਜਾਨੀ ਕਿ ਗੱਲ ਕਰੀ ਤੁਹਾਨੂੰ ਮੈਂ ਚੀਜ਼ ਚੀਜ਼ ਦਿਖਾ ਦੀ ਸਭ ਅੰਦਰ ਬਣਦੀ ਆ ਬਾਈ ਠੀਕ ਹੈ ਜੀ ਇਹੀ ਚੀਜ਼ਾਂ ਬਾਈ ਦੇਖੋ ਅੰਦਰ ਥੋੜ੍ਹਾ ਮਹਿੰਗਾ ਤਾਂ ਪੈਂਦਾ ਪਰ ਸਾਡੇ ਪ੍ਰੋਡਕਸ਼ਨ ਵੀ ਘੱਟਦੀ ਆ
किते भाई बंदा एक चीज़ वाल ही मतलब कला फीडिंग वाल ही ध्यान हो गए। सही गल है जी, पर सानू आया भाई ये चीज़ असं ध्यान दें यहाँ बी क्वालिटी बनती है। क्वालिटी बनती बिल्कुल। हुण भाई आप गल करिए असं की चीज़ की टैसटिंग करते हैं। हाँ जी, ਇਹ ਬਈ ਟੈਸਟਿੰਗ ਦੇ ਵਿੱਚ ਕੀ ਧਿਆਨ ਰੱਖਿਆ ਜਾਂਦਾ ਤੁਹਾਡਾ ਜਿਹੜਾ ਹੁਣ? ਟੈਸਟਿੰਗ ਦੇ ਵਿੱਚ ਬਈ ਜਿਵੇਂ ਹੁਣ ਆਪਾਂ ਚਲਾਤਾ ਹੈ ਸੁਪਰ ਸੀਟਰ ਕੰਪਲੀਟਲੀ ਦੇਖੋ। ਹਾਂਜੀ, ਹੁਣ ਆਪਾਂ ਨੂੰ ਸਾਰਾ ਪਤਾ ਲੱਗ ਜਾਣਾ ਫੁੱਲ, ਹੁਣ ਆਪਾਂ ਨੂੰ ਪਤਾ ਲੱਗਾ ਬਈ ਆਹ ਗੇਅਰ ਗਰਮ ਤਾਂ ਨਹੀਂ ਹੁੰਦਾ। ਹਾਂਜੀ, ਕੋਈ ਇਹਦੇ ਵਿੱਚ ਕੋਈ ਦਿੱਕਤ ਤਾਂ ਨਹੀਂ, ਅਲਾਈਨਮੈਂਟ ਆਊਟ ਤਾਂ ਨਹੀਂ। ਹਾਂਜੀ, ਹੁਣ ਆਪਾਂ ਆਹ ਗੇਅਰ ਆ ਬਈ ਇਹਦਾ ਪਤਾ ਲੱਗ ਗਿਆ ਵੀ ਬੈ ਦੇਖੋ ਬਈ ਹੱਥ ਰੱਖ ਲਓ ਪਾਣੀ ਦਾ ਗਲਾਸ ਰੱਖ ਲਓ। ਹਾਂਜੀ, ਦੇਖੋ ਸਾਡਾ ਇੱਕ ਪਾਈਪ ਦੇ ਉੱਪਰ ਰੱਖਿਆ ਹੋਇਆ 20 ਆ। ਹਾਂਜੀ, ਨਹੀਂ ਰੋਟਾ ਬੇਟਾ ਐਂ ਕਰਨ ਲੱਗ ਜਾਂਦੇ। ਬਿਲਕੁਲ, ਦੇਖੋ ਜਮਾ ਚੱਲ ਰਿਹਾ ਤੁਸੀਂ ਤੋਂ ਆਪ ਦੇਖੋ ਆਪਾਂ ਨੂੰ ਬਈ ਸਾਈਡ ਗੇਅਰ ਤਿੰਨੇ ਗੇਅਰਾਂ ਬਾਰੇ ਪਤਾ ਲੱਗ ਗਿਆ ਉਹਦਾ। ਹੁਣ ਬਈ ਇਹ ਟੈਸਟਿੰਗ 'ਚ ਆਪਾਂ ਨੂੰ ਤਿੰਨੇ ਗੇਅਰਾਂ ਬਾਰੇ ਪਤਾ ਲੱਗ ਗਿਆ। ਠੀਕ ਹੈ ਜੀ, ਸਾਈਡ ਗੇਅਰ ਆ, ਸੁਪਰ ਹੀਟਰ ਡਰਾਈਵ ਗੇਅਰ ਆ, ਮੇਨ ਗੇਅਰ ਆ। ਹਾਂਜੀ, ਵੀ ਗੇਅਰਾਂ 'ਚ ਤਾਂ ਨਹੀਂ ਕੋਈ ਪ੍ਰੋਬਲਮ ਆ? ਇਹ ਆਪਣਾ ਇੱਥੇ ਕਿੰਨਾ ਟਾਈਮ ਟੈਸਟ ਹੁੰਦਾ ਬਾਈ ਜੀ? ਬਾਈ ਇੱਕ ਪੀਸ 35 ਮਿੰਟ ਟੈਸਟ ਹੋਣਾ ਹੀ ਹੋਣਾ। ਅੱਛਾ ਜੀ, ਆਪਾਂ ਨੂੰ ਹੁਣ ਇਹਦੇ ਵਿੱਚ ਪਤਾ ਲੱਗ ਗਿਆ ਵੀ ਕਿਤੇ ਕੋਈ ਜਿਵੇਂ ਰੂਟਰ 'ਚ ਕਹਿ ਦਈਏ ਕੋਈ ਬਲ ਤਾਂ ਨਹੀਂ ਹੈਗਾ ਵੀ ਰੂਟ ਕਰੂ, ਜਿਵੇਂ ਰੂਟਰ 'ਚ ਬਾਲ ਹੋਵੇ ਤਾਂ ਧੜਕੂਗਾ ਪੀਸ ਬਾਈ। ਹਾਂਜੀ, ਹੁਣ ਆਪਾਂ ਨੂੰ ਇੱਕ ਚੀਜ਼ ਜਿਹੜੀ ਮੇਨਲੀ ਆ ਵੀ ਆਪਾਂ ਨੂੰ ਫੀਲਡ 'ਚ ਜਾ ਕੇ ਪ੍ਰੋਬਲਮ ਆਉਂਦੀਆਂ ਨੇ ਉਹ ਸਾਰੀ ਆਪਾਂ ਨੂੰ ਪਤਾ ਲੱਗ ਗਿਆ ਬਾਈ ਉਰੇ। ਠੀਕ ਹੈ ਜੀ, ਵੀ ਜਾਣੀ ਕਿ ਜਿਹੜਾ ਪਾਣੀ ਦਾ ਗਲਾਸ ਰੱਖਣ ਵਾਲਾ ਇੱਥੇ ਕੰਮ ਹੀ ਹੋ ਜਾਂਦਾ। ਹਾਂ ਵੀ ਬਾਈ ਗੱਲ ਕਰੀ ਹੁਣ ਬਲੇਡ ਕਿਤੇ ਕੋਈ ਟੱਚ ਤਾਂ ਨਹੀਂ ਹੁੰਦਾ? ਹਾਂਜੀ, ਬਲੇਡ ਤਾਂ ਨਹੀਂ ਟੱਚ ਹੋ ਰਿਹਾ, ਕੋਈ ਸੀਲ ਤਾਂ ਨਹੀਂ, ਕੋਈ ਜਿੰਨੀਆਂ ਪ੍ਰੋਬਲਮਾਂ ਸਭ ਆਪਾਂ ਨੂੰ ਪਤਾ ਲੱਗ ਜਾਣੀਆਂ ਬਾਈ। ਠੀਕ ਹੈ ਬਾਈ, ਇਹਦੇ ਵਿੱਚ ਬਾਈ ਗੱਲ ਮੁਕਾਓ ਨਾ ਸੀ ਜੋ ਤੇਲ ਪਾਉਣੇ ਆ ਉਹ ਵੀ ਐਚ ਪੀ ਕੰਪਨੀ ਦਾ, ਤੁਹਾਨੂੰ ਮੈਂ ਦਿਖਾਉਣਾ 85 W 140 ਦਾ ਤੇਲ ਆਉਂਦਾ। ਅੱਛਾ ਜੀ, ਨਹੀਂ ਆਮ ਸਾਰੇ ਬਾਈ ਮਤਲਬ ਵੀ ਨੋਰਮਲ ਤੇਲ ਜੋ ਹੁੰਦਾ ਮਾਰਕੀਟ 'ਚ ਉਹ ਤੇਲ ਲਗਾ ਰਹੇ ਸਾਰੇ ਬੰਦੇ ਬਾਈ। ਦੇਖੋ ਬਾਈ ਉਰੇ ਸਾਡੀ ਆਹ ਡਰਿੱਲ ਉੱਪਰ ਲੱਗਣ ਵਾਲੀ ਟੈਂਕੀ ਸੁਪਰ ਹੀਟਰ ਉਹ ਫਿੱਟ ਹੁੰਦੀ ਆ ਬਾਈ ਉਰੇ। ਦੇਖੋ ਬਾਈ ਆਹ ਸਾਡਾ ਤੇਲ ਹੈਗਾ। ਹਾਂਜੀ, ਦੇਖੋ ਬਾਈ ਸਰਕਾਰੀ ਕੰਪਨੀ ਆ। ਹਾਂਜੀ, 85 W 140 ਜੋ ਟਰੱਕ ਦੇ ਕਰਾਊਂਡ 'ਚ ਪੈਂਦਾ। ਠੀਕ ਹੈ, ਨਹੀਂ ਆਲਾ ਕਹਿੰਦਾ ਰੋਟਾਵੇਟਰ 'ਚ ਕੀ ਲੋਡ ਆ ਯਾਰ, ਨੋਰਮਲ ਤੇਲ ਬਾਈ 80-90 ਰੁਪਏ ਲੀਟਰ ਵਾਲਾ ਤੇਲ ਪਾਉਂਦੇ ਆ। ਹਾਂਜੀ, ਸਾਡਾ ਅਸੀਂ ਤੇਲ 'ਤੇ ਵੀ ਦਿਮਾਗ ਲਗਾਉਂਦੇ ਆ। ਠੀਕ ਹੈ ਜੀ, ਪੂਰੇ ਦੇਖ ਲਓ ਵੀ ਦੋਸਤੋ ਵੀ ਪੂਰੇ ਟਾਈਮ ਭਰ ਭਰ ਕੇ ਰੱਖੇ ਪਏ ਆ ਡਰਾਮਾ, ਵੀ ਕੋਈ ਇੱਕ ਮਿੰਟ ਦਾ 1% ਦਾ ਵੀ ਸਮਝੌਤਾ ਨਹੀਂ ਕਿਸੇ ਵੀ ਚੀਜ਼ ਨਾਲ ਕਿ ਸਸਤਾ ਕਰ ਲਾਂਗੇ। ਦੇਖੋ ਬਾਈ ਸਾਡੇ ਲਈ ਕਟਿੰਗ ਖੁਦ ਅੰਦਰ ਹੁੰਦੀ ਆ, ਸਾਡੀ ਮਸ਼ੀਨ ਕਟਿੰਗ ਵਾਲੀ ਕਾਹ ਆ ਗਈ ਇੱਧਰ, ਅੱਗੇ ਦਿਖਾਉਣਾ ਤੁਹਾਨੂੰ ਬਈ ਬਈ ਯਾਰ। ਦੇਖੋ ਮੇਨਲੀ ਸਾਡਾ ਕੁਆਲਿਟੀ ਹੀ ਮੇਨ ਮੋਟੋ ਆ। ਬਿਲਕੁਲ ਜੀ, ਬਾਈ ਜੀ ਆ ਇਹ ਜਿਹੜੀ ਲੇਜਰ ਮਸ਼ੀਨ ਆ ਗਈ ਜੀ ਆਪਣੀ, ਹਨਾ ਲੇਜਰ ਕਟਿੰਗ ਵਾਲੀ। ਹਾਂ ਹਾਂਜੀ, ਇਹ ਬਾਈ ਦੇਖੋ ਇਹਦੀ ਐਕੂਰੇਸੀ ਆ ਕਟਿੰਗ ਦੀ। ਠੀਕ ਹੈ ਜੀ, ਬਈ ਅਸੀਂ ਸਾਡੀ ਕੰਪਨੀ ਉਹ ਇਸ ਕੱਢ ਸ਼ੂ ਦੇ ਪੱਤੀ ਲੱਗਦੀ ਆ। ਅੱਛਾ ਜੀ, ਇਹਨੂੰ ਲੋਕ ਨੋਰਮਲੀ ਕੀ ਕਰਦੇ ਨੇ ਐਵੇਂ ਨੋਰਮਲ ਤਰੀਕੇ ਨਾਲ ਵੱਢ ਕੇ, ਔਰ ਦੇਖੋ ਅਸੀਂ ਇਹਨੂੰ ਵੀ ਲੇਜ਼ਰ 'ਤੇ ਕਟਿੰਗ ਕਰਕੇ ਲਗਾਉਂਦੇ ਹਾਂ। ਹਾਂਜੀ, ਨਹੀਂ ਤਾਂ ਊਂ ਵਰਮਾ ਮਾਰ ਲੈਂਦੇ ਤਾਂ ਚਲੋ ਜੀ, ਹੈਨਾ ਵੀ ਸਾਡਾ ਮਕਸਦ ਹੀ ਆ। ਦੇਖੋ ਬਾਈ ਟਾਟਾ ਦਾ ਮਾਲ ਆ ਸਾਡੇ ਲਵੇ ਸਾਰਾ। ਠੀਕ ਹੈ ਜੀ, ਟੈਸਟਡ ਮਾਲ ਲੈਂਦੇ ਹਾਂ ਵੀ ਬਾਈ ਕੋਈ ਹਾਰਡਨੈਸ ਜ਼ਿਆਦਾ ਤਾਂ ਨਹੀਂ ਹੈਗੀ, ਪ੍ਰੋਪਰ ਜਿਵੇਂ ਸਾਡੀ ਟੈਸਟਿੰਗ ਦੇਖ ਕੇ ਫਿਰ ਹੀ ਮਟੀਰੀਅਲ ਲੈਂਦੇ ਹਾਂ ਅਸੀਂ। ਠੀਕ ਹੈ ਜੀ, ਵੀ ਸਾਡਾ ਮੇਨ ਮਕਸਦ ਹੀ ਕੁਆਲਿਟੀ ਆ ਬਾਈ। ਓਕੇ, ਸਾਨੂੰ ਐਵੇਂ ਬਾਈ ਲੋਕਾਂ ਨੂੰ ਅਸੀਂ ਆਪਦੇ ਵੱਲ ਵੱਧ ਤੋਂ ਵੱਧ ਭਰੋਸਾ ਦੇ ਕੇ ਲੋਕਾਂ ਨੂੰ ਆਪਦੇ ਵੱਲ ਜੋੜੀਏ। ਹਾਂਜੀ, ਜੁੜਨਗੇ ਤਾਂ ਬਾਈ ਜੇ ਆਪਾਂ ਕੁਆਲਿਟੀ ਦੇਵਾਂਗੇ। ਬਿਲਕੁਲ, ਕੁਆਲਿਟੀ ਤੇ ਸਿਰ ਤੇ ਹੀ ਆ ਬਾਈ, ਜੇ ਆਪਾਂ ਚੰਗੀ ਕੁਆਲਿਟੀ ਦੇਵਾਂਗੇ, ਚੰਗੀ ਆਪਾਂ ਸਰਵਿਸ ਬਾਅਦ ਵਿੱਚ, ਕਿਉਂਕਿ ਸਰਵਿਸ ਦਾ ਵੀ ਬਹੁਤ ਵੱਡਾ ਹੁੰਦਾ ਵਾ। ਅਸੀਂ ਸਰਵਿਸ ਦਿੰਨੇ ਆ। ਹਾਂਜੀ, ਸੁਪਰ ਸੀਟਰ ਦੀ 1 ਸੀਜ਼ਨ ਦੀ ਫੁੱਲ ਵਾਰੰਟੀ ਹੈਗੀ ਆ ਸਾਡੀ ਬਾਈ। ਹਾਂਜੀ, ਕੋਈ ਦਿੱਕਤ ਆਵੇ ਅਸੀਂ ਬੈਠੇ ਆ। ਬਾਕੀ ਤੁਹਾਡਾ ਇੱਕ ਬੈਨੀਫਿਟ ਕਿਸਾਨ ਨੂੰ ਇਹ ਵੀ ਆ ਨਾ ਜੀ ਕਿ ਜਿਹੜਾ ਹੋਰ ਕੋਈ ਆਪਾਂ ਹੈਗਾ ਵਾ ਸੁਪਰ ਸੀਟਰ ਬੰਦਾ ਕਿਤੇ ਆ ਵੇਚਦਾ ਕੋਈ ਆ, ਹਨਾ ਬੰਦਾ ਹਰ ਇੱਕ ਸਮਾਨ ਇੱਥੇ ਅਵੇਲੇਬਲ ਪਿਆ ਵਾ, ਚੱਕ ਕੇ ਤੁਸੀਂ ਫਿੱਟ ਕਰਿਓ। ਵਾਹ, ਫਿੱਟ ਕਰਨਾ ਬਾਈ ਸਾਰਾ ਅੰਦਰ ਬੰਦਾ ਬਾਈ। ਹਾਂਜੀ, ਦੇਖੋ ਬਾਈ ਮੰਨ ਕੇ ਚਲੋ ਜੀਰੋ ਡਰਿੱਲਾ ਨਹੀਂ, ਜੀਰੋ ਡਰਿੱਲ 'ਤੇ ਕੋਈ ਲੋਕ ਧਿਆਨ ਨਹੀਂ ਦਿੰਦੇ, ਸਾਡੀ ਜੀਰੋ ਡਰਿੱਲ ਵੀ 440 ਕਿਲੋ ਵਜਨਦੀ ਆ ਬਾਈ। ਓਕੇ, ਨਹੀਂ ਜੀਰੋ ਡਰਿੱਲ 13 ਪੌੜੀ ਮਾਰਕੀਟ 'ਚ ਬਾਈ 350 ਕਿਲੋ ਦੇ ਲਗਭਗ ਆਉਂਦੀ ਆ ਬਾਈ। ਠੀਕ ਹੈ ਜੀ, ਮੈਂ ਇਹਦੇ ਵਿੱਚ ਬਾਈ ਇੱਕ ਚੀਜ਼ ਹੋਰ ਦੇਖ ਰਿਹਾ ਸੀਗਾ, ਖੁਰਲੀਆਂ ਬਹੁਤ ਵੱਡੀਆਂ ਬਣੀਆਂ ਹੋਈਆਂ, ਜਿਹਨੂੰ ਆਪਾਂ ਖੁਰਲੀਆਂ ਹੀ ਕਹਿ ਦਿੰਦੇ ਹਾਂ ਤੁਹਾਡੀ ਭਾਸ਼ਾ 'ਚ, ਪਤਾ ਨਹੀਂ ਕੀ ਕਹਿੰਦੇ ਹੋਣੇ ਇਹ ਬਾਈ। ਕਿਹੜੀ ਟਾਈਨਾ? ਨਹੀਂ ਨਹੀਂ ਖੁਰਲੀ ਇਹਦੀ ਬੀਜ ਵਾਲੀ। ਅੱਛਾ ਅੱਛਾ, ਟੈਂਕੀ ਬਾਈ, ਟੈਂਕੀਆਂ ਬਾਈ ਟੈਂਕੀ ਦਾ। ਦੇਖੋ ਬਾਈ ਅਸੀਂ ਨਾ ਇਹ ਚੀਜ਼ ਨਹੀਂ ਸੋਚਦੇ ਯਾਰ ਵੀ ਇਹਦਾ ਜੀਰੋ ਡਰਿੱਲ ਆ। ਹਾਂਜੀ, ਇਹਦੇ ਨੋਰਮਲ ਪਿਸਤੌਲ ਲਾ ਦਈਏ ਜਾਂ ਨੋਰਮਲ ਉਹ ਲਾ ਦਈਏ। ਹਾਂਜੀ, ਇਦਾਂ ਹੀ ਅਸੀਂ ਸੁਪਰ ਸੀਟਰ ਦੇ ਟੈਂਕੀ ਲਾਉਣਾ, ਸੇਮ ਪਿਸਤੌਲ ਬਾਈ, ਸੇਮ ਪਿਸਤੌਲ ਹੀ ਅਸੀਂ ਜੀਰੋ ਡਰਿੱਲ ਦੇ ਲਾਉਣੇ ਆ। ਅੱਛਾ ਜੀ, ਇੱਕੋ ਹੀ ਆ ਸੇਮ ਪੋਰ ਸਭ ਕੁਝ, ਅਸੀਂ ਇਹ ਨਹੀਂ ਸੋਚਦੇ ਬਾਈ ਇਹਦਾ ਯਾਰ ਛੋਟਾ ਪ੍ਰੋਡਕਟ ਆ, ਇਹਦੇ ਕੀ ਲੋਡ ਆ ਯਾਰ, ਇਹਦੇ ਗਾਹਕ ਨੇ ਪੈਸੇ ਨਹੀਂ ਦੇਣੇ, ਸਾਈਡ ਤੋਂ ਬੀਜ ਆਲ ਚੇਂਜਰ ਅਸੀਂ ਓਨਾ ਹੀ, ਮਤਲਬ ਕਿ ਮੇਰਾ ਮਕਸਦ ਕੀ ਆ, ਮੇਰੀ ਇਹ ਸੋਚ ਆ ਵੀ ਜਿਹੜੀ ਮੇਰੀ ਕੋਈ ਵੀ ਇੰਪਲੀਮੈਂਟ ਆ ਮੈਂ ਉਹਦਾ ਪ੍ਰੋਪਰ ਓਨਾ ਹੀ ਦਿਮਾਗ ਲਗਾਵਾਂ। ਠੀਕ ਹੈ ਜੀ, ਚਾਹੇ ਮੇਰੀ ਜੀਰੋ ਡਰਿੱਲ ਆ। ਹਾਂਜੀ, ਆਹ ਦੇਖੋ ਬਾਈ ਮੇਰਾ ਛੋਟਾ ਰੋਟਾਵੇਟਰ ਆ। ਹਾਂਜੀ,
क्योंकि मेरे लिए पैन इंडिया का काम आ भाई मेरे लिए देखो ये भी मेरा जाना आप रोटावेटर किन्ने फुटे तो स्टार्ट कर देने भाई मेरा 3 फुट तो स्टार्ट हो जाता। अच्छा जी 3 फुट तो लैके मैं 12 फुट तक का रोटावेटर बनाना भाई 12 फुट तक। हाँ जी हाँ जी ठीक है जी। देखो भाई साडा रोटावेटर पे देखो अभी मतलब कि कहने तो भाव की साडा रोटावेटर के भी थोड़ा दसा जी आ मोटे हैवी कलंप भाई। हाँ जी नहीं आम भाई रोटावेटर अच्छा ना घर घर बनी जाता। हाँ जी क्यों किटा मार्केट जो लिया हर एक ने फिट की पेंट मरवाता मरवाता बिल्कुल जी। हाँ हर एक ने अपना स्टीकर लाता। हाँ जी ये चीज बहुत बड़े मायने रख दिया भाई आप बनाना बिल्कुल। रोटावेटर जो भाई अपना काम जावा फिर ही अपना सुपर सीटर काम रोटावेटर भाई अपना किमें मर्जी चैक कर सकते हो मार्केट च तुम खुद न फील्ड जाके चैक कर लो भी भाई पानी का गिलास रख लो वाइब्रेशन हैगी या नहीं हैगी। हाँ जी हाँ जी नॉर्मली भाई अज की रेट 80% किटा ले रोटावेटर विक रहा। ठीक है जी किट लिया पेंट करवाई फिट करवाई रंग मरवाया आपका मार्का लाता। हाँ जी ये बहुत इनका फलाना एक चीज़ है भाई देखो आपके अंदर बनती हो बिल्कुल आप जो स्पेयर पार्ट भी लाने हाँ जी वह भी आप कॉमन लाने भाई। हाँ जी हाँ जी कॉमन तो मतलब समझो भी बई हूँ मैंने कहा चलो कोई मेथों 300-400 किलोमीटर दूर का कोई कस्टमर आ। हाँ जी सपोज करो उन्हों कोई देखो कोई मशीन चलूगी तो प्रॉब्लम आऊगी बई नैचुरली गल कोई 4-5 साल बाद कि प्रॉब्लम आदि है बई उन्होंने ईजली मार्केट चो मटीरियल मिल जू बिल्कुल बड़ी गल है जी। नहीं आम तौर पर देखा जाऊ बई आला इदा का फर्मा लादा भी वह कला भी अपने ती निर्भर रखता। हाँ जी भी कस्टमर 4-5 साल बाद मेरे को आए तो उन्होंने फिर असी वधिया चोपड़ीए चोपड़ीए जिहड़े जिहड़े वैसे स्पेयर पार्ट कुछ हैगे आ छोटे मोटे है ना जो भाई जिवें स्पोज करे दे विच सवन मन के चलियो भाई साइड गेयर आ। हां जी ओ असी 20-35-28 लाउणे आ चाहे भाई ओदे सान जिहड़ा मर्जी ला दो कम दा सब दा वर्किंग दा इक्को ही हुंदी आ भाई इक्को ही हुंदी आ। हां जी इहदे विच की हुंदा हुण भाई लोक की करदे आ कोई अलग तो एक्स्ट्रा गेयर सैट लांदे आ भाई। हां जी हुण जिवें मन के चलो 5 साल बाद कदे स्पोज करो एक गराई टुट गई मन के चलो भाई। हां जी कंपनी साल दी गारंटी दसी कोई भाई इंसीडेंट होण हो जांदा। हां जी मुड़ के भाई गरारी खातर बंदा साडे कोले ओ साडा कम नहीं हैगा। ठीक है साडा जो लाया हुआ स्टैंडर्ड मटीरियल लाया हुआ भी कितों मर्जी मटीरियल कलू मार्केट चो ही मिल जाए। हाँ जी हाँ जी 13-23 का वड्डा हैवी गेयर बक्सा भाई हुण भाई आ देखो साडा तुसी आ देखो भाई कल्ला साडा कहण च नहीं कल्ले कल्ले पीस दा तेल चेक करवा सकदा शीशे वर्गा बिल्कुल BHP दा हैगा या ना हैगा। हाँ जी हाँ जी यही चीज़ा भाई मैटर कर दिया ने बिल्कुल। बाकी भाई यह सुनखोना अपना जोड़ा यह मॉडल ये बड़ा ईजली रोटावेटर बन जाता। अच्छा तो मैं बहार खोलिया पे थोड़ा दिखा देना मैं भाई। हाँ जी 3 नट खोलो तो रोटावेटर ईजली बन जाता भाई। ठीक है बाकी एक भाई अपना दूसरा मॉडल जी जो प्रोपर डाला पे रोटावेटर बनता है रूले वाला बन जाता। अच्छा जी आ देखो भाई 3 नट खोलो इदा स्टैंड लग जाता भाई रोटावेटर तैयार है। अच्छा आह स्टैंड लग जाना ये नाल दें है ना। हाँ भाई स्टैंड नाल दें। ठीक है सिर्फ भाई आ देखो इधर आ पीस पे दूसरा एक नट आ खोलना भाई। हाँ जी एक नट वो 3 नट खोलने। ठीक है तो बस ओके हो गया। हाँ बाकी भाई थोड़ा बहुत बहुत धन्यवाद तुम सा कीमती समा क्या धन्यवाद भाई जी थोड़ा भी तो बाकी आप बहुत वधिया वधिया गल्लां दसियां किसान वीर जरूर इन्हां दे गौर करन वाली है तो धन्यवाद भाई थोड़ा बहुत बहुत धन्यवाद भाई।